हेलो दोस्तों, मेरा नाम उस्मान अली, तो तुम देख रहे हो उस्मान विलेज व्लॉग। आज इस व्लॉग दे विच मैं तुहानू दस्सन लगे हाँ भी असी इस टाइम मक्की नूं दवाई पा रहे हैं। तीन बंदे मक्की नूं दवाई पाते पैने ते मैं चल आए हुए ने टूवल, क्योंकि रोज़ाना की बेस से तुहानू मैं दस्सिया मैं टूवल चलाना। तो कल सी पानी की वारी रात नूं, आ जिहड़ी रात लंघी है पानी की वारी सी, ते पानी लाई रख्या 3 बजे तक। 3 बजे तो बाद अगले बंदे की वारी पानी की आ गई, तो फिर मैं चला गया सी घर। तो घर जाके तो फिर जो पानी उन्हें मुक गया, पानी बनया गया, तो फिर उस खाले च मैं टूवल का पानी चलाना सी, तो टूवल फिर चला लिया 5:30 बजे का। 3 बजे मैं गया, 2.5 घंटे बाद मैं टूवल चला लिया। टूवल चलाने तो बाद मैं हूँ पानी पूनी बन के आया, तो मैं क्या थोड़ी जी वीडियो बना लीए। तो मक्की नूं कीड़ी काफ़ी ज़्यादा पई हुई सी, तो पत्ते खा गई है, चेक कर सकते जी तुसीं पत्ते मोरे किवें होए पे, खराब होई पई है सारी, ऐ वेख सकते जी पत्ते सारे खाधे पे। तो इहनूं असीं हुण पा रहे हैं दवाई। तो वीडियो नू शुरू करन तो पहला तुहाडे नाल एक छोटी जी गुजारिश है कि मेरे इस चैनल नू लाइक ते सबसक्राइब लाजमी कर दिया जे, तो बैल आइकॉन नू प्रेस कर दिया जे, ताकि नवी नवी वीडियो दा नोटिफिकेशन तुहाडे तक जल्द अज जल्द पहुँच सके। तो दवाई जनाब इन पा रहे हैं असीं, दानेदार जहर हैगी है, तो हैगी है दानेदार जहर, तां वी विच पाई हुई है। पहले तो असीं एवें पा देईदी सी, ते ऐ हुण गिली गिली है इस वजह तो, क्योंकि इहदे विच पाईए एमामेक्टन दवाई, ताकि जिहड़ी कीड़ी है उस अच्छे तरीके नाल मर जाए। ये ग्रोथ भी करती है, तो कीड़ी वगैरह भी मारती है। इहदे विच एमामेक्टन दवाई रला के पाईए, तो वो कीड़ी नूं भी मारेगी ज़्यादा तो ज़्यादा, तो ग्रोथ भी होने च मदद देवेगी। तो इहदे विच एक तांबिया जिहड़ा सी बठल असी खिलार लिया 1 किले नूं, तो दूसरे किले नूं हुण दूसरा पा के दवाई रला के तो हुण पा रहे हैं, खिलार रहे हैं। 2 लीटर पाईए 2 किलियां वास्ते, तो 3 बंदे इस टाइम खिलार रहे हैं दवाई। तो यह चेक कर सकते जी पत्ते काफ़ी ज़्यादा खराब होए पे, देख सकते तुसीं हालत टांड्यां दी बदली पई है। इधर साढ़े को आ नहीं होया, क्योंकि असी काम च बड़ा बिजी रहे हैं, तो दवाई स्प्रे नहीं कर रही। तो इस टाइम हम दानेदार जहर भी आज तो 10-15 दिन पहले सानू पानी चाहिए सी, तो इस टाइम असी दानेदार जहर पा रहे हैं। तो साढ़े मिस्त्री लगे हुए सी, टूवल वगैरह चलते ने, ये तो सारी मूंजी बीजी, सिर्फ है 2 एकड़ इस जगह पर है कोने ते बीजी हुई है, क्योंकि इधर पानी लेना थोड़ा मुश्किल होता। फिर इनू 8-10 दिन बाद पानी मक्की नूं लाईदा, तो फिर थोड़ा थोड़ा पानी इधर ले आईदा। हुण तुसीं चेक कर सकते जे फी टांडे नूं थोड़ी जी चूंडी भर के पानी पैंदी है, ऐ वेख सकते जे तुसीं बंदा पा रहे हैं। यह छोटे जे उमल होंदी, इहदे विच दाने नूं पाउणा पैंदा है इहदे विच, ता असर ज़्यादा कर दी है जी, इन पाना पैंदा ता ज़्यादा असर कर दी है, फिर ग्रोथ होने च मदद मिलती। तो पा ली इस टाइम 1 एकड़ दवाई पा ली है, दूसरे एकड़ च बड़े हुए ने बंदे, तो चेक कर सकते जी बड़े ही टांड्या की हालत बदली पी, खराब होए पे टांडे। 3 बंदे पा रहे हैं दवाई, काफ़ी थोड़ा जहा उगया होया, तो बरल इन्ना नुकसान दे नहीं दा, कीड़ी काफ़ी नुकसान दे हैगी है जिहड़ी हुण असीं दवाई पा रहे हैं, दी नाल काफ़ी ज़्यादा बेहतर हो जाएगी। फी टांडे च दाने पाने पैंदे ने, 5 तो 6 दाने पाने पैंदे ने। फी टांडे दे विच उमल जी बनी होंदी है छोटा जिहा, इहदे विच इस जगह दे विच पाने होंदे ने कीड़ी, क्योंकि इत्थों पैदा होंदी है, तो फिर ज़्यादा काम खराब करती है। तो इहदे विच पवेगी, ग्रोथ भी करेगी मकई, तो फिर कीड़ी भी ख़त्म हो जाएगी। तो हुण मैं जान लग्या टूलां वाल, वो भी तुहानू चल के विखाना कि किनूं किनूं पानी लग्या होया। तो ये तकरीबन इत्थे होर 1/2 घंटा लगेगा, सारी खिलर जाएगी दवाई।
ਇਹ ਨਾਲ ਹੀ ਸੈਫ ਲੈ ਗਈ ਹੈ ਛੋਟੀ ਜਿਹੀ, ਮਤਲਬ ਮੈਂਡਰ ਤਰ੍ਹਾਂ ਮੈਂਡਰ ਖਾਲਾ ਜਿਵੇਂ ਹੁੰਦਾ ਵੱਡਾ ਸਾਰਾ। ਵੱਡੀ ਸਾਹਿਬ ਤੁਹਾਨੂੰ ਵਿਖਾਈ ਸੀ ਵੀ ਇਹ ਕਿਸੇ ਦਰਿਆ ਨੂੰ ਅਟੈਚ ਹੁੰਦੀ ਹੈ ਅਤੇ ਇੱਥੇ ਪਾਣੀ ਕਾਫੀ ਜ਼ਿਆਦਾ, ਬਾਰਿਸ਼ਾਂ ਆ ਜਾਵਣ, ਮਾਲੀ ਇਸ ਮਰਬੇ ਦਾ ਨਾਮ ਹੈ ਅਤੇ ਇਹ ਡੁੱਬ ਜਾਂਦੀ ਹੈ ਬਾਰਿਸ਼ ਆਉਣ ਦੀ ਵਜ੍ਹਾ ਤੋਂ। ਇਸ ਵਜ੍ਹਾ ਤੋਂ ਇਹ ਖਾਲੇ ਬਣਾਏ ਹੋਏ ਨੇ ਅਤੇ ਇਹ ਖਾਲੇ ਸਿੱਧੇ ਜਾ ਕੇ ਵੱਡੀ ਨਹਿਰ ਨੂੰ ਪੈਂਦੇ ਨੇ ਅਤੇ ਵੱਡੀ ਨਹਿਰ ਜਿਹੜੀ ਹੈ ਉਹ ਸੁੱਕੀ ਹੋਈ ਹੈ, ਉਹ ਸੈਫਲ ਤਰ੍ਹਾਂ ਵੱਡੇ ਸਾਰੇ ਹੈਗੀ ਹੈ ਅਤੇ ਉਹ ਸੁੱਕੀ ਹੋਈ ਹੈ ਕਿਉਂਕਿ ਉਹਦੇ ਵਿੱਚ ਨਹਿਰੀ ਪਾਣੀ ਨਹੀਂ ਲਿਜਾਂਦੇ, ਜਦੋਂ ਕੋਈ ਜ਼ਿਆਦਾ ਪਾਣੀ ਆ ਜਾਵੇ ਉਹ ਪਾਣੀ ਵੇਚਿਆ ਜਾਂਦਾ ਅਤੇ ਬਾਰਿਸ਼ ਆ ਜਾਵੇ ਤਾਂ ਇਹਦੇ ਵਿੱਚ ਪਾਣੀ ਪਾ ਕੇ ਅਗਾਂਹ ਲੈ ਜਾਈਦਾ। ਅਤੇ ਹੁਣ ਇਹ ਫਿਲਹਾਲ ਬੰਦ ਪਈ ਹੋਈ ਹੈ ਕਿਉਂਕਿ ਬਾਰਿਸ਼ਾਂ ਆ ਨਹੀਂ ਰਹੀਆਂ। ਹੁਣ ਜਨਾਬ ਜਿਹੜੀ ਅਸੀਂ ਦਾਣੇਦਾਰ ਜ਼ਹਿਰ ਪਾ ਰਹੇ ਹਾਂ ਉਹਦਾ ਨਾਮ ਮੈਂ ਤੁਹਾਨੂੰ ਦੱਸ ਦੇਵਾਂ, ਉਹ ਹੈਗੀ ਹੈ ਕਾਰਬੋਫਿਊਰਾਨ। ਕੈਮਰੇ 'ਚ ਥੋੜ੍ਹਾ ਜਿਹਾ ਉਲਟ ਨਜ਼ਰ ਆ ਰਿਹਾ ਅਤੇ ਇਹ ਹੈਗੀ ਹੈ ਕਾਰਬੋਫਿਊਰਾਨ, ਇਹਦਾ ਨਾਮ ਹੈ ਅਤੇ ਇਹ ਇੱਧਰ ਲਿਖਿਆ ਹੋਇਆ ਮੱਕੀ ਨੂੰ ਵੀ ਪੈਂਦੀ ਹੈ, ਕੀੜੇ ਮਾਰ ਦਵਾਈ ਹੈ ਅਤੇ ਮੱਕੀ ਨੂੰ ਵੀ ਪੈਂਦੀ ਹੈ, ਗੰਨੇ ਨੂੰ ਵੀ ਇਹ ਜਨਾਬ ਪੈਂਦੀ ਹੈ ਅਤੇ ਚਾਵਲ ਨੂੰ ਵੀ ਇਹ ਪਾਈ ਜਾਂਦੀ ਹੈ ਅਤੇ ਕੀੜੇ ਮਾਰ ਦਵਾਈ ਹੈ ਅਤੇ ਇਹ ਨਾ ਫਿਰ ਇਹ ਪੈ ਜਾਵੇ ਅਤੇ ਕੀੜੇ ਜਿਹੜੇ ਕੀੜੇ ਨੇ ਉਹ ਮਰ ਜਾਂਦੇ ਨੇ ਅਤੇ ਗਰੋਥ ਹੁੰਦੀ ਹੈ, ਫਿਰ ਮੱਕੀ ਗਰੋਥ ਜ਼ਿਆਦਾ ਕਰਦੀ ਹੈ। ਅਤੇ ਇਹ ਦੋ ਹੈਗੇ ਸੀ ਪੈਕਟ ਅਤੇ ਦੋਵੇਂ ਇੱਕ ਤਾਂ ਪਹਿਲੇ ਖਿਲਾਰ ਲਿਆ ਅਤੇ ਇੱਕ ਹੁਣ ਖਿਲਾਰਿਆ, ਇਹ ਚੈੱਕ ਕਰ ਸਕਦੇ ਹੋ ਤੁਸੀਂ। ਦੂਸਰਾ ਪੈਕਟ ਵੀ ਇੱਥੇ ਪਿਆ ਹੋਇਆ, ਦੂਸਰਾ ਪੈਕਟ ਵੀ ਪਿਆ ਅਤੇ ਇਹ ਦਵਾਈ ਹੈ, ਇੱਕ ਲੀਟਰ ਪਾ ਲਈਏ ਅਤੇ ਇੱਕ ਹੈ ਰਹਿੰਦੀ ਹੈ। ਇਹ ਨੰਬਰਦਾਰ ਹੈਗੀ ਹੈ ਦਵਾਈ ਜਨਾਬ, ਨੰਬਰਦਾਰ ਦਵਾਈ ਹੈ, ਇੱਕ ਲੀਟਰ ਹੀ ਪਾਈ ਹੈ ਦੋ ਏਕੜਾਂ ਦੇ ਵਿੱਚ, ਲੀਟਰ ਨਾਲ ਥੋੜ੍ਹੀ ਪਾਈ ਹੈ, ਮੈਂ ਚੈੱਕ ਕੀਤੀ ਇਹਦੇ ਵਿੱਚ ਥੋੜ੍ਹੀ ਜਿਹੀ ਪਈ ਹੋਈ ਹੈ ਅਤੇ ਲੀਟਰ ਨਾਲ ਥੋੜ੍ਹੀ ਪਾਈ ਹੈ। ਇਹ ਨੰਬਰਦਾਰ ਇਹਦਾ ਨਾਮ ਹੈ, ਇਹ ਵੈਸੇ ਨਾਮ ਹੈਗਾ ਅਤੇ ਜਿਹੜਾ ਨਾਮ ਅਸਲ ਹੁੰਦਾ ਉਹ ਲਿਖਿਆ ਹੁੰਦਾ ਇਹਦੇ ਥੱਲੇ ਵਾਲੀ ਜਗ੍ਹਾ 'ਤੇ, ਐਮਾ ਮੈਕਟਨ ਇਹਦਾ ਨਾਮ ਹੈ, ਐਮਾ ਮੈਕਟਨ ਇਸ ਦਵਾਈ ਦਾ ਨਾਮ ਹੈ। ਇਹ ਚੈੱਕ ਕਰ ਸਕਦੇ ਤੁਸੀਂ, ਨੰਬਰਦਾਰ ਉੱਤੇ ਲਿਖਿਆ, ਥੱਲੇ ਉਰਦੂ 'ਚ ਐਮਾ ਮੈਕਟਨ ਲਿਖਿਆ, ਪਤਾ ਨਹੀਂ ਤੁਹਾਨੂੰ ਨਜ਼ਰ ਆ ਰਿਹਾ ਕਿ ਨਹੀਂ। ਐਮਾ ਮੈਕਟਨ ਇਹ ਇਹਦੇ ਵਿੱਚ ਤਕਰੀਬਨ ਅੱਧੀ ਪਾਈ ਹੈ ਦੋ ਏਕੜਾਂ ਦੇ ਵਿੱਚ, ਮੈਂ ਤਾਂ ਆਖਿਆ ਖਰੇ ਪੂਰੀ ਲੈ ਕੇ ਆਏ ਨੇ, ਪੂਰੀ ਪਾ ਦਿੱਤੀ ਹੋਵੇਗੀ, ਅੱਬੂ ਨੇ ਆਖਿਆ ਸੀ ਅੱਧੀ ਪਾ ਦਿਆ ਜੀ ਕਹਿੰਦੇ ਨੇ, ਅਤੇ ਅੱਧੀ ਇਹਨਾਂ ਨੇ ਦੋ ਏਕੜਾਂ ਦੇ ਵਿੱਚ ਪਾਈ ਹੈ ਅਤੇ ਇਸ ਟਾਈਮ ਖਿਲਾਰੀ ਖਲੋਤੇ ਨੇ ਅਤੇ ਇੱਥੇ ਥੋੜ੍ਹੀ ਜਿਹੀ ਗਰੋਥ ਘੱਟ ਕੀਤੀ ਹੋਈ ਹੈ ਕਿਉਂਕਿ ਇੱਥੇ ਘਾਹ ਜ਼ਿਆਦਾ ਹੋ ਗਿਆ ਸੀ ਅਤੇ ਕੀੜੀ ਵੀ ਜ਼ਿਆਦਾ ਪੈ ਗਈ। ਇਹਨੂੰ ਪਾਣੀ ਜਨਾਬ ਮੈਂ ਮੂੰਜੀ ਨੂੰ ਬੰਨਿਆ ਹੋਇਆ ਨਾਲ ਹੀ, ਤਿੰਨ ਏਕੜਾਂ ਨੂੰ ਦੋ ਟੂਵਲ ਚੱਲ ਰਹੇ ਨੇ ਅਤੇ ਇਕੱਠਾ ਪਾਣੀ ਬੰਨਿਆ ਹੋਇਆ ਤਾਂ ਕਿ ਜਲਦੀ ਪੀ ਜਾਵੇ। ਜਨਾਬ ਮੈਂ ਵਾਪਸ ਆ ਗਿਆ ਘਰ ਕਿਉਂਕਿ ਬਾਰਿਸ਼ ਆ ਗਈ ਸੀ ਅਤੇ ਟੂਵਲ ਮੈਂ ਦੋਵੇਂ ਬੰਦ ਕਰ ਆਉਂਦੇ ਨੇ ਅਤੇ ਸਮਾਨ ਚੈੱਕ ਕਰ ਲਓ ਵੀ ਅੱਜ ਲੱਗੇ ਰਹੇ ਨੇ ਮਜ਼ਦੂਰੇ ਬੰਦੇ, ਰੇਹੜੀ ਵੀ ਖਲੋਤੀ, ਕਹੀਆਂ ਵਗੈਰਾ ਪਈਆਂ ਹੋਈਆਂ ਨੇ। ਇੱਥੇ ਕਮਰਾ ਹੈਗਾ ਸੀ ਅਤੇ ਉਹਨਾਂ ਨੇ ਕਮਰਾ ਸਾਰਾ ਪੱਟਿਆ ਅਤੇ ਨਾਲ ਵੀ ਇੱਟਾਂ ਪਈਆਂ ਨੇ, ਇਹ ਥੱਲੋਂ ਨੀਂਹ 'ਚੋਂ ਹੀ ਨਿਕਲੀਆਂ ਨੇ ਅਤੇ ਬਾਕੀ ਇੱਟਾਂ ਉੱਧਰ ਉਹਨਾਂ ਨੇ ਜਮ੍ਹਾਂ ਕਰ ਦਿੱਤੀਆਂ ਨੇ। ਅਤੇ ਸੁਬਾਹ ਦੇ ਹੀ ਮਜ਼ਦੂਰੇ ਲੱਗੇ ਹੋਏ ਸੀ ਅਤੇ ਬਾਰਿਸ਼ ਆ ਗਈ, ਫਿਰ ਉਹ ਚਲੇ ਗਏ, 3 ਵਜੇ ਬਾਰਿਸ਼ ਆ ਗਈ ਸੀ, ਕਾਫੀ ਜ਼ਿਆਦਾ ਬਾਰਿਸ਼ ਆਈ ਹੈ ਅਤੇ ਸੁਬਾਹ ਸ਼ਾਇਦ ਅਸੀਂ ਟੂਵਲ ਚਲਾਉਣਾ ਨਾ ਸਾਨੂੰ ਪਵੇ। ਅਤੇ ਹੁਣ ਅਸੀਂ ਕੰਮ ਤਕਰੀਬਨ ਸ਼ੁਰੂ ਕਰਨ ਲੱਗੇ ਹਾਂ, ਘਰ ਦਾ ਨਕਸ਼ਾ ਬਣਵਾ ਲਿਆ ਅਤੇ ਘਰ ਦਾ ਕੰਮ ਸ਼ੁਰੂ ਕਰਨ ਲੱਗੇ ਹਾਂ ਅਸੀਂ, ਅਤੇ ਇੱਟਾਂ ਵੀ ਪਈਆਂ ਹੋਈਆਂ ਨੇ। ਕੱਲ੍ਹ ਇਹਦੇ 'ਤੇ ਤੁਹਾਨੂੰ ਮੈਂ ਤਫਸੀਲ ਨਾਲ ਵੀਡੀਓ ਬਣਾ ਕੇ ਅਤੇ ਵਿਖਾਵਾਂਗਾ ਵੀ ਅਸੀਂ ਕਿਵੇਂ ਕਿਵੇਂ ਕੰਮ ਸ਼ੁਰੂ ਕਰਨਾ ਹੈ, ਕਿਵੇਂ ਦਾ ਨਕਸ਼ਾ ਹੈ ਅਤੇ ਕੀ ਪ੍ਰੋਸੀਜਰ ਸਾਰਾ ਹੈਗਾ। ਅਤੇ ਇਸ ਟਾਈਮ ਮਜ਼ਦੂਰੇ ਵਗੈਰਾ ਚਲੇ ਗਏ ਨੇ, ਸਾਡਾ ਸਮਾਨ ਇੱਥੇ ਸਾਰਾ ਪਿਆ ਹੋਇਆ ਹੈ, ਕੱਲ੍ਹ ਕਲੀਅਰ ਕਰਾਂਗੇ, ਟਰਾਲੀ ਵੀ ਖਲੋਤੀ ਹੋਈ ਹੈ, ਇੱਟਾਂ ਵਗੈਰਾ ਸਾਈਡ 'ਤੇ ਕਰਾਂਗੇ ਜਿਹੜੀਆਂ ਇੱਥੇ ਪਈਆਂ ਹੋਈਆਂ ਨੇ, ਗਾਡਰ ਵਗੈਰਾ ਪਏ ਹੋਏ ਨੇ, ਸਾਰਾ ਕੁਛ ਚੁੱਕ ਕੇ ਇੱਕ ਸਾਈਡ 'ਤੇ ਕਰਾਂਗੇ ਅਤੇ ਇਹ ਥਾਂ ਖਾਲੀ ਕਰਨੀ ਹੈ। ਕੱਲ੍ਹ ਤੁਹਾਨੂੰ ਦੱਸਾਂਗਾ ਵੀ ਕਿੰਨੇ ਮਰਲਿਆਂ ਦੇ ਵਿੱਚ ਅਸੀਂ ਘਰ ਬਣਾਉਣਾ ਅਤੇ ਕਿੰਨੀ ਕੁ ਲਾਗਤ ਆ ਸਕਦੀ ਹੈ ਇਹਦੇ 'ਤੇ। ਅਤੇ ਅੱਜ ਦੀ ਮੇਰੀ ਵੀਡੀਓ ਇੰਨਾ ਤੱਕ ਹੀ ਹੈ ਅਤੇ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਅਤੇ ਜਾਂਦੇ ਹੋਏ ਮੇਰੇ ਇਸ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਲਾਜ਼ਮੀ ਕਰ ਦਿਆ ਜੇ ਅਤੇ ਬੈੱਲ ਆਈਕੋਨ ਨੂੰ ਪ੍ਰੈਸ ਕਰ ਦਿਆ ਜੇ ਤਾਂ ਕਿ ਨਵੀਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਅਜ਼ ਜਲਦ ਪਹੁੰਚ ਸਕੇ। ਅੱਲਾ ਹਾਫਿਜ਼।